हैप्पी कौन चल गई अंदर ते हुन साडी वारी टप्पल लैंड होने लगे इंडिया बड़ी वधिया फीलिंग है यार एयरपोर्ट ली ऑलमोस्ट रेडी ए हैगी है मेरी एयरपोर्ट आउटफिट कंफर्टेबल जी लेती सीगी सिंपल जी ते ओ पिया मेरा थोड़ा जा समान जिहड़ा 7 किलो वाले बैग च पाउणा आ ते ओ मेरा हैंडबैग पिया आ बस आ लैके जाणा आ ते मम्मा नूं मैं हुण तक विश नहीं कीती पर मैनूं पता मैं किद्दां नहीं कीती मैनूं पापा ने वीडियो भी भेजी है कि पापा मम्मा नूं गिफ्ट दे रहे आ है ना ते वो वीडियो भी सीन नहीं की क्योंकि बड़ी लांत वाली गल हो जानी है भी तू देखी भी आ वीडियो तो सीन नहीं की मैनू बहुत फील हो रहा तो जो मैनू फील हो रहा मैनू ही पता आ क्योंकि मेरे घर बर्थडेज ज़्यादा एक्साइटेड होकर बर्थडेज मनाने वाली मैं ही हैगी हाँ एंड मैनू बहुत ज़्यादा फील हो रहा तो आई एम सॉरी मम्मा का मैनू मैसेज भी आया भी की कर दी मैं स्टिल बर्थडे ने विश की उदा ही बस गल कर ली भी शक ना पवे मैं क्या कुछ नहीं तुम दसो ठीक हो कहते तो मैं मैनू एंजल का भी फोन आया हुआ उन्हें मैंने पूछना से तैयार है तो मेरे तो गलती ना मम्मा नू फोन लग गया क्योंकि मम्मा तो एंजल का फोन लागे लागे ही सगा मेरे तो गलती ना मम्मा मतलब मम्मा दिमाग चो घूम रहे थे भी मम्मा का मैसेज आ रहा है विश नहीं की तो मम्मा नू गलती ना फोन लग गया तो मैं फटाफट कटता तो मम्मा का अगों मैसेज आया मिस कॉल तो मैं अगों मैसेज किया मैं कहा गलती ना लग गया उन्होंने मिस कॉल देख के भी होना कि शायद मैंने विश करने फोन की है बट मम्मा मैं थानू नहीं विश कर सकती एडा वड्डा सरप्राइज आ रहा थोड़े लिए मैनू पता है एक तो बर्थडे लंघ जाना जो मैं पहुँचना आ बट वो खुशी वक्री होनी है तो यह वाला मैं हूँ टैची टूची लैके आनी हाँ दीदी को मिलती हाँ तो चलते हैं फिर ये वाला व्लॉग इतें ही एंड कर देंगे तो फिर हूँ जाने वाला आप वक्रा व्लॉग बनाने तो बस यार सॉरी कहूँगी मैं इस व्लॉग से तो मम्मा भी आई एम सॉरी दीदी मेरे लिए बना रहे हैं चाह टैची रेडी है साढ़े चाहते हैं 10-15 मिनट च उबर आ रही है हम दसो जेरी दुकान पे जाना मैं वीडियो कॉल कर लेंगे ठीक है हर एक सामान मेरे पास लेके आना ठीक है जरा पूछने का लेके ही रब करके बड़ा तेरी केड पीड़ लगती है ठीक है जे ना लगी हां फिर कुछ नहीं आ रही जरा कोई बात नहीं दिन में याद करूंगे हां कितना सच्ची दसो यार बहुत याद करूंगे थोड़ा घर थानु सुनना लगू यार दीदी घर च शांति कितनी हो जाएगी है ना माय गॉड चलो थानु मेरी कदर ते पता लगे यार नो 10 महीने कर दे नु लवाइए 2 महीने में थानु भी लवानी मैनू तो डर लग रहा मैं एंट्री करा मैं मम्मा मैं आ गई क्यों क्यों आई है किने बुलाया तेनू इंज लगी गल कवा मैं बड़ा रोई कल क्यों मैं मम्मी नूं विश नहीं कीती यार चल कोई तू ये देख मैनूं मम्मी दा आप मैसेज आया जेड़ा तू सरप्राइज देना ना जाके मम्मी नूं ओना ने ऑटोमेटिकली खुश हो जाना मैनूं भूल जाना मैं ना तेनूं मेरे ना दिमाग च मम्मा चल रहे सीगे वी मम्मा नूं विश नहीं कीती क्योंकि मैनूं लगदा 22 सालां च पहली वारी इदां होया मैं तेनूं फोन लाणा सी मैं तां गलती नाल मम्मा नूं फोन लग गया मैं नाल ही फोन करता मम्मा दा नाल ही मैनूं मैसेज आ गया 1 मिंट बाद मैं कहिंदा मिस कॉल मारी मैं कहा गलती ना मारी उहनां नूं होया उहनां वी फोन आया मैनूं विश करूगी फोन करके मैं गलती ना बज गई फाइनली एयरपोर्ट पहुंच गए हैं यार
ਕਹਿੰਦਾ ਵਲੌਗ ਦੀ ਕਲਿੱਪ ਬਣਾਈ, ਕਹਿੰਦਾ ਮੇਰੀ ਧੋਣ ਹੀ ਨੀ ਆਈ, ਤੇਰੀ ਧੋਣ ਹੈ ਹੀ ਨੀ, ਤੇਰੀ ਹੈ ਨੀ ਧੋਣ, ਨਹੀਂ ਮੇਰੀ ਨੀ ਆਈ, ਤੁਹਾਡੀ ਨੀ ਆਈ ਮਾਮਾ, ਆਹ ਵੇਖੋ ਤੁਸੀਂ ਗਏ ਮੈਂ ਨੀ ਗਾ ਵਿੱਚ, ਮੈਂ ਤੇ ਆਉਂਦੇ ਆਹ ਵੇਖੋ ਆ ਕੌਣ ਨੀ ਆਉਂਦਾ, ਆਪਾਂ ਨੀ ਆਏ, ਏਅਰਪੋਰਟ ਪਹੁੰਚ ਗਿਆ, ਅੱਜ ਏਅਰਪੋਰਟ ਪਹੁੰਚਣ ਦੀ ਨਾ ਇਹਦੇ ਲਈ ਬੜੀ ਵਾਰੀ ਏਅਰਪੋਰਟ ਆਈ ਆ ਯਾਰ, ਪਰ ਅੱਜ ਏਅਰਪੋਰਟ ਵੱਖਰਾ ਲੱਗਦਾ ਪਿਆ ਨਾ, ਹਾਂ ਅੱਜ ਖੁਸ਼ੀ ਬਹੁਤ ਆ ਨਾ ਆਂਦੀ ਯਾਰ, ਰਾਤ ਇੰਜ ਨਾ ਇਹ ਇੱਧਰ ਰੱਖ, ਮੈਨੂੰ ਤਾਂ ਇਹਨਾਂ ਨੇ ਖਲੀ ਸਮਝਿਆ, ਟੈਚੀ ਦੇਖੋ ਸਾਡੇ ਸਾਡੇ ਟੈਚੀ ਨੀ ਮੁੱਕਣ ਦੇ ਆ ਰਹੇ, ਏਡਾ ਸਮਾਨ ਲੈ ਕੇ ਚੱਲੇ ਆ, ਏਡਾ ਸਮਾਨ ਤਿੰਨ ਜਣੇ ਨੌ ਟੈਚੀ ਹੈ, ਸ਼ਿਵਮ ਜੀ ਟਰਾਲੀ ਲਿਆਓ ਉਧਰੋਂ, ਆਏ ਅੱਜ ਮੁੰਡਾ ਕੈਨੇਡੀਅਨ ਬਣਿਆ ਹੋਇਆ, ਚਿਹਰੇ ਦੇਖੋ ਸਾਡੇ ਕਿੱਡਾ ਖਿੜੇ ਪਏ ਆ, ਚਲ ਆਇਆ ਟੈਚੀ ਸਾਡੇ ਹੋ ਗਏ ਆ ਲੋਡ, ਚਲੋ ਟੁਰਨਾ, ਸਿਰਫ ਅੱਜ ਤੁਸੀਂ ਮੇਰੇ ਬਲੌਗ 'ਚ ਟੁਰਨਾ ਚੈੱਕ ਕਰਨਾ, ਕਿੱਧਰ ਨੂੰ ਚੱਕਿਆ ਹੈ, ਕਿੱਧਰ ਨੂੰ ਚੱਕਿਆ, ਇੰਡੀਆ ਵੱਲ ਨੂੰ, ਇੱਥੋਂ ਸਾਡੀ ਜੰਨਤ ਸਟਾਰਟ ਹੈ, ਇਹ ਟਿਕਟਾਂ ਆ, ਇਹ ਸਾਡੇ ਟੈਚੀ ਆ, ਤੇ ਆਪਾਂ ਵੇਟ ਕਰ ਰਹੇ ਆ ਸਾਡੀ ਬੋਰਡਿੰਗ ਹੋ ਜਾਵੇ ਫਿਰ ਅੱਗੇ ਚੱਲਦੇ ਆ, ਉਹਨੇ ਗੱਲ ਮੈਨੂੰ ਹੁਣ ਨਹੀਂ ਕੁਛ ਕਹਿਣਾ, ਚੱਲ ਚੱਲ ਮਾਮਾ ਜੀ, ਮਾਮਾ ਜੀ, ਮੰਮੀ ਕਿੱਥੇ ਮੇਰੀ, ਹੈ ਤਾਈ ਮੇਰੇ ਨਾਲ ਨਹੀਂ ਆਉਂਦਾ ਪਿਆ, ਕੀ ਮੈਨੂੰ ਇਹੋ ਜਿਹੇ ਬ੍ਰਾਂਡ ਨਾ ਦਿਖਾਓ ਮੇਰਾ ਕੁੰਡਾ ਹੋ ਜਾਂਦਾ ਹੁੰਦਾ, ਆਈ ਲਵ ਇੰਡੀਆ, ਆਈ ਲਵ, ਮੈਨੂੰ ਅੱਜ ਇਸ ਏਅਰਪੋਰਟ ਨਾਲ ਪਿਆਰ ਹੋਈ ਜਾ ਰਿਹਾ ਗਾਈਸ, ਸ਼ਨੈਲ ਐਸਟਲੋਡਰ ਦਾ ਇੱਕ ਵਾਰੀ ਮੇਰੇ ਕਹਿਣ ਤੇ ਨਾ, ਮੇਰੀ ਗੱਲ ਸੁਣ, ਇੱਕ ਵਾਰੀ ਐਸਟਲੋਡਰ ਦਾ ਨਾ ਉਹ ਟਰਾਈ ਕਰ ਲਿਆ ਮੋਇਸਚਰਾਈਜ਼ਰ, ਟਰਾਈ ਕਰ ਲਿਆ ਤੇ ਫਿਰ ਕੁੰਡਾ ਹੋ ਜਾਂਦਾ, ਇਹਨੂੰ ਮੈਂ ਇੰਡੀਆ ਵੀ ਇੱਦਾਂ ਹੀ ਕਰਦੀ ਸੀਗੀ, ਆਹ ਟਰਾਈ ਕਰ ਲਿਆ ਇੰਜਲੇ, ਇਹਨਾਂ ਮੈਂ ਕੈਨੇਡਾ ਵੀ ਇੱਦਾਂ ਹੀ ਕਰਦੀ ਹਾਂ, ਇਹਨਾਂ ਏਅਰਪੋਰਟ ਵੀ ਇੱਦਾਂ ਹੀ ਕਰਨਾ, ਸੁਨੇਹਾ ਉਹਨਾਂ ਨੂੰ ਇਹੀ ਟੈਨਸ਼ਨ ਹੈ ਕਿਤੇ ਮੁੜ ਨਾ ਜਾਣ, ਉਹ ਨਹੀਂ ਮੁੜਦੇ, ਖਾਤੇ ਖਾਲੀ ਹੁਣ ਕਿਤੇ ਮੁੜ ਕੇ ਕੀ ਕਰਨਾ, ਦੁਨੀਆ ਦੁਨੀਆ ਬੇਰੰਗੀ, ਇਹਨਾਂ ਨੂੰ ਕੱਖ ਨੀ ਸਮਝ ਆਉਣ ਦੀ, ਜੋ ਮਰਜ਼ੀ ਬੋਲੋ, ਜਾਣਾ ਕਿੱਧਰ ਨੂੰ ਆ ਹੁਣ, ਮੇਰੀ ਗੱਲ ਸੁਣੋ, ਇੱਥੇ ਜਾਣਾ ਆ D66 ਆ ਰਿਹਾ, D66 ਉੱਧਰ ਆ, ਇੱਧਰ ਹੈ, ਮੈਂ ਤੈਨੂੰ ਕਹਿ ਰਹੀ ਹਾਂ ਇੱਧਰ ਹੈ, ਹੋ ਗਈ ਸਾਡੀ ਸਿਕਿਉਰਿਟੀ, ਹਾਂ ਯਾਰ ਇਹ ਤਾਂ ਪਤਾ ਹੀ ਨਹੀਂ ਦਫਾ ਕਰ ਇਹਨੂੰ, ਹਾਂ ਇਹ ਤੇ ਇਹਨੇ ਮੂੰਹ ਹੀ ਕਿਤੇ ਹੋਰ ਚੱਕਿਆ, ਇਹ ਤਾਂ ਅੱਜ ਸਮਝਦੇ ਕਿਸੇ ਨੂੰ ਕੁਛ ਨੀ ਪਿਆ, ਮੈਨੂੰ ਸੁੱਟ ਕੇ ਯਾਰ, ਖੁਸ਼ ਰਹਿ ਲੋਗੇ, ਪਿੱਛੇ ਸੀਗਾ ਯਾਰ ਆਪਾਂ ਘੁੰਮ ਫਿਰ ਸਕਦੇ ਸੀ, ਉਹ ਡਿਊਟੀ ਫ੍ਰੀ ਸੀਗਾ ਪਿੱਛੇ ਟੁਰਨੇ, ਸਾਡੀ ਖੁਸ਼ੀ ਵੱਖਰੀ ਆ ਯਾਰ, ਐਂਜਲ ਮੈਨੂੰ ਕਹਿੰਦੇ ਮੈਨੂੰ ਸੁਪਨਾ ਹੀ ਲੱਗਣ ਡਿਆ, ਮੈਂ ਇਹਨੂੰ ਚੁੰਡੀ ਵੱਢੀ ਫਿਰ, ਸਾਡੀ ਸੀਟ ਪਹਿਲਾਂ ਉਹ ਕਹਿੰਦੇ ਵੀ ਇਕੱਠੀ ਨੀ, ਆਪਾਂ ਡਰ ਗਏ, ਫਿਰ ਜਦੋਂ ਆਪਾਂ ਇਕੱਠੀ ਕਰਾਉਣ ਗਏ ਫਿਰ ਉਹ ਕਹਿੰਦੇ ਅਨਪੜ੍ਹੋ ਇਕੱਠੀ ਹੋਈ ਆ, ਪੜ੍ਹੋ ਸਹੀ, ਇਹਦੀ ਇਹਦੀ ਨਿਗਾਹ ਦੇਖੋ ਕਿੱਥੇ ਆ ਕੇ ਰੁਕੀ, ਕੋਈ ਨੀ ਮੈਂ ਆਪਣੇ ਸ਼ਹਿਰ ਹੀ ਚੱਲੀ ਆ, ਬਹੁਤ
ਪ੍ਰਾਡਾ ਦਾ ਪਰਫਿਊਮ ਮੂੰਹ ਨਹੀਂ ਦੇਖਣ ਡਿਆ ਚੀਜ਼ ਲਾਂਦੇ ਇਹ ਉਹਨਾਂ ਨੇ ਸ਼ੋ ਪੀਸ ਵਾਸਤੇ ਲਾਇਆ ਮੈਂ ਸੋ ਯੂਜ਼ ਕਰਨਾ ਚਾਹਨਾ ਨਹੀਂ ਕਿਉਂਕਿ ਮਿੱਟੂ ਤੁਸੀਂ ਕਹਿ ਰਹੇ ਸਿੱਧੇ ਸਿੱਧੇ ਤੁਰੇ ਆਪ ਦੀ ਪ੍ਰਾਡਾ ਦਾ ਪਰਫਿਊਮ ਮੈਂ ਖਰੀਦ ਲਿਆ ਇਹ ਮੇਰੀ ਗੱਲ ਸੁਣ ਸਸ ਮੈਂ ਪਰਫਿਊਮ ਹੀ ਲਾਇਆ ਮੈਨੂੰ ਵੀ ਦੇਈ ਕੋਈ ਮੈਂ ਉਹੀ ਕੰਮ ਤੇ ਕਰਨਾ ਆ ਕਹਿੰਦਾ ਮੋਲ ਨਹੀਂ ਬੰਨਾ ਤੂੰ ਮੋਲ ਛੱਡ ਜਿੱਥੇ ਸਨੇਹਾ ਉੱਥੇ ਬੰਨ ਜਾਂਦਾ ਤੂੰ ਇੱਥੇ ਨਹੀਂ ਬੰਨਣਾ ਉਹ ਤੂੰ ਚੁੱਪ ਰਹਿ ਆ ਵੇ ਮੈਂ ਤੈਨੂੰ ਹੁਣੇ ਮੋਲ ਬਣਾ ਕੇ ਦਿਖਾਨੀ ਆ ਇੱਕ ਮਿੰਟ ਰੁਕ ਜਾ ਮੈਨੂੰ ਪਰਫਿਊਮ ਲੱਭਣ ਦੇ ਕੋਈ ਯਾਰ ਕਹਿੰਦੇ YSL ਦੇ ਪਰਫਿਊਮ ਵਧੀਆ ਹੁੰਦੇ ਆ ਇੱਕ ਮਿੰਟ ਰੁਕ ਜਾ ਗਾਈਸ ਹਾਂ ਮੈਂ ਮੋਲ ਬਣਾ ਕੇ ਦਿਖਾਵਾਂ ਓ ਵੇਖੋ ਐਸ ਫ੍ਰੀ ਦੇ ਚੱਕੇ ਹੋਏ ਇੱਥੇ ਤੈਨੂੰ ਪਤਾ ਕੈਮਰੇ ਵੀ ਚੱਲਦੇ ਆ ਮਾਹੌਲ ਬਣਾ ਦਨੇ ਮੈਂ ਤਾਂ ਪਰਫਿਊਮ ਹੋ ਪਰਫਿਊਮ ਹੋ ਗਈ ਯਾ ਪਰ ਪਰਫਿਊਮ ਬਹੁਤ ਸੋਹਣੇ ਗਏ ਯਾਰ ਮੈਨੂੰ ਆਪ ਆਪਣੇ ਤੋਂ ਬਹੁਤ ਵਧੀਆ ਫ੍ਰੈਗਰੈਂਸ ਆ ਗਈ ਆਏ ਆਏ ਪਰ ਅੱਜ ਨਾ ਕੇ ਆਈ ਆ ਹੈ ਨਾ ਕੇ ਆਈ ਆ ਨਹੀਂ ਰਾਤੀ ਨਾਤੀ ਸੀ ਫੇਰ ਤਾਂ ਵੀ ਠੀਕ ਆ ਪਰਫਿਊਮ ਲਾ ਲਿਆ ਨਾ ਹੁਣ ਚਲੀ ਹੁਣ ਹਾਂ ਇਹ ਪਤਾ ਨਾ ਰਹੇ ਮੇਰੀ ਗੱਲ ਸੁਣ ਮੈਨੂੰ ਗਿਫਟ ਕਰਨਾ ਕਿ ਨਹੀਂ ਕਰਨਾ ਹੁਣ ਕੋਈ ਤੂੰ ਬਾਹਰ ਓਏ ਮੇਰੀ ਸੁਣ ਲਾ ਗੱਲ ਮੈਂ ਗਿਫਟ ਲੈਣਾ ਤੇ ਕੋਈ ਉਹ ਵਾਲਾ ਪ੍ਰਾਡਾ ਵਾਲਾ ਪਰਫਿਊਮ ਚੱਲ ਲਈਏ ਭੱਜ ਗਈ ਉਹ ਭਰਾ ਛੋਟਾ ਲਿਆ ਦੇ ਛੋਟਾ ਚੱਲ ਠੀਕ ਆ ਓਏ ਪੈਸੇ ਦੇ ਦੀਏ ਮੈਂ ਬਾਹਰ ਇੱਦਾਂ ਨਹੀਂ ਹੋਣਾ ਚੱਲ ਇੱਕ ਪਿੰਡ ਗੇੜਾ ਲਾਨੇ ਆ ਤੁਰੇ ਜਾਂਦੇ ਫਿਕਰ ਮਕਾਨੇ ਆ ਫਿਕਰਾਂ ਦੇਖ ਸਾਡੀਆਂ ਨਾਲੇ ਮੋਮੋਸ ਗੋਲ ਗੱਪੇ ਖਾ ਕਿੱਡਾ ਪਿੱਛੇ ਟੱਬਰ ਪਾਲਦੇ ਪਏ ਆ ਆਪਣੇ ਆਪ ਹੀ ਨਹੀਂ ਪਾਲਿਆ ਜਾ ਰਿਹਾ ਆਪਣੇ ਆਪ ਨੂੰ ਹਾਏ ਕਿੱਡਾ ਹੀ ਜਾਜ ਹੈ ਓਏ ਅੱਜ ਤੇ ਜਾਜ ਵੀ ਬਹੁਤ ਸੋਹਣਾ ਲੱਗਣ ਡਿਆ ਜਾਜ ਖੜੇ ਆਪਣੇ ਹੀ ਹੈ ਇਹ ਆਪਣੇ ਹੀ ਹੈ ਇਹ ਆਪਾਂ ਕਿਰਾਏ ਦਿੱਤੇ 1 ਸ਼ਾਟ ਅੱਜ ਆਪਾਂ ਕਿੱਥੇ ਚੱਲੇ ਆ ਜੰਨਤ ਚ ਚੱਲ ਇੱਕ ਪਿੰਡ ਗੇੜਾ ਲਾਉਂਦੇ ਸਾਰੇ ਵੇਖਣ ਦੇ ਇਹਨਾਂ ਨੂੰ ਹੈ ਦੱਸ ਕਰਨ ਕੀ ਦੀਆਂ ਦੋਵੇਂ ਅੱਜ ਤੇ ਕੋਈ ਏਅਰਪੋਰਟ ਤਾਂ ਵੀ ਲਿਆਈ ਨਹੀਂ ਬੇ ਸ਼ਰਮ ਹੋਇਆ ਨਹੀਂ ਥੋੜਾ ਹੋਰ ਭੰਗੜਾ ਪਾਈਏ ਚੱਲ ਓ ਲੋ ਉਹ ਭਰਾ ਲੋ ਅੰਦਰ ਐਂਟਰ ਹੋਣ ਲੱਗੇ ਆ ਜਹਾਜ ਤੇ ਬਹਿਣ ਲੱਗੇ ਆ ਉੱਡਣ ਲੱਗੇ ਆ ਤੇ ਬਸ ਉੱਡਣ ਲੱਗੇ ਆ ਮੈਨੂੰ ਪਤਾ ਤੂੰ ਪੰਜਾਬ ਚੱਲਿਆ ਵਾਪਸ ਇਹ ਰਾਜਾ ਨਾ ਕੁਛ ਤੇ ਸਮਝ ਸਾਨੂੰ ਪਰ ਜਿਆਦਾ ਅੰਕਲ ਇਹਨੂੰ ਤੇ ਫਾਈਨਲੀ ਜਹਾਜ਼ ਚ ਬਹਿ ਗਏ ਹੋਏ ਆ ਤੇ ਸ਼ਿਵਮ ਬਾਈ ਕਹਿੰਦੇ ਆਉਂਦੇ ਹੋਏ ਮੈਂ ਅਸੀਂ ਇੰਡੀਕਾ ਚ ਹੁਣ ਜਹਾਜ਼ ਚੱਲੇ ਆ ਤੂੰ ਸੱਚੀ ਦੱਸਦੇ ਤੂੰ ਕੀ ਕਿਹਾ ਕਹਿੰਦਾ ਮੈਂ ਲੱਗੇ ਕਹਿੰਦਾ ਮੈਂ ਆਉਣ ਲੱਗੇ ਇੰਡੀਕਾ ਚ ਆਇਆ ਪਤਾ ਇਹ ਇੰਡੀਕਾ ਚ ਪਤਾ ਕਿਉਂ ਆਇਆ ਕਿਉਂਕਿ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚ ਲਾ ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਤੂੰ ਜਹਾਜ਼ ਸਿਖਾ ਓਏ ਨਹੀਂ ਇਹਨੂੰ ਪੁੱਛ ਲੈ ਇਹਨੂੰ ਕਹਿੰਦੇ ਤੈਨੂੰ ਜਹਾਜ਼ ਨਹੀਂ ਆਉਂਦਾ ਤੂੰ ਸਾਗਰ ਦੀ ਵੋਟੀ ਸਿੱਖ ਲੈ ਜਿੰਨੇ ਕੋ ਨੇ ਇੰਡੀਕਾ ਚਲਾ ਰਹੀ ਉਹਨੂੰ ਜਹਾਜ਼ ਆ ਗਿਆ ਹੁਣ ਨਾਮ ਹੈ ਏਅਰ ਏਅਰ ਕੀ ਕਹਿੰਦੇ ਇੰਡੀਆ ਬੋਲਿਆ ਏਅਰ ਕੁਛ ਨਹੀਂ ਕਹਿੰਦੇ ਬਿੱਟੇ ਮੇਰਾ ਮੂੰਹ ਚੋਂ ਨਿਕਲ ਗਿਆ ਸੀ ਬੋਲਿਆ ਨਹੀਂ ਪਰ ਨਿਕਲ ਗਿਆ ਨਿਕਲ ਗਿਆ ਸੀ ਨਿਕਲ ਗਿਆ ਸੀ ਯਾਰ ਮੈਂ ਦੇਖਿਆ ਨਾਰਮਲੀ ਨਾ ਜਿਹੜੇ ਮੈਂ ਜਹਾਜ਼ ਆਈ ਸੀ ਉਹ ਤੇ ਚਾਰਜਰ ਪੁਆਇੰਟ ਸੀਗਾ ਇਹ ਚ ਹੈ ਨਹੀਂ ਤੈਨੂੰ ਪਤਾ ਕਿਹੜੇ ਤੂੰ ਜਹਾਜ਼ ਆਈ ਮੈਂ ਵੀ ਨਹੀਂ ਪਤਾ ਕਿਹੜੇ ਜਹਾਜ਼ ਆਈ ਏਅਰ ਕੈਨੇਡਾ ਤੇ ਇਹ ਉਹ ਨਹੀਂ ਆ ਇਹ ਏਅਰ ਇੰਡੀਆ ਆ ਹਾਂ ਤੇ ਨਹੀਂਗਾ ਮੈਂ ਕਹਿ ਦਿੰਦੇ ਮੈਂ ਚ ਆਇਆ ਮੈਨੂੰ ਪਤਾ ਨਹੀਂ ਨਹੀਂ ਤੂੰ ਤਾਂ ਇੰਡੀਕਾ ਚ ਆਇਆ ਸੀ ਗਾਈਸ ਇਧਰ ਫੋਟੋ ਸ਼ੂਟ ਚੱਲ ਰਿਹਾ ਕਦੋਂ ਤਾਂ ਹੀ ਚੱਲ ਰਿਹਾ ਮੁੱਕ ਹੀ ਨਹੀਂ ਰਿਹਾ ਤੇ ਵੱਖਰੀ ਫੀਲਿੰਗ ਹੈ ਯਾਰ ਹੁਣ ਤੱਕ ਯਕੀਨ ਨਹੀਂ ਆ ਰਿਹਾ ਕਿ ਨਾ ਇੰਡੀਆ ਚ ਇੰਡੀਆ ਲੈਂਡ ਹੋਣਾ ਹੈ ਜਹਾਜ਼ ਸਹੀ ਗੱਲ ਹੈ ਬੜਾ ਇਮੋਸ਼ਨਲ ਜਿਹਾ ਵੀ ਲੱਗ ਰਿਹਾ ਪਰ ਖੁਸ਼ੀ ਇੰਨੀ ਹੈ ਕਿ ਉਹ ਇਮੋਸ਼ਨਸ ਨਹੀਂ ਆ ਰਹੇ ਉਹ ਵਾਲੇ ਕਿ ਇਮੋਸ਼ਨਲ ਵਾਲਾ ਇਮੋਸ਼ਨ ਨਹੀਂ ਆ ਰਹੇ ਖੁਸ਼ੀ ਐਕਸੈਸ ਚ ਹੈ ਤੇ ਆਪਾਂ ਪੂਰੇ ਜਹਾਜ਼ ਦਾ ਦਿਲ ਆਇਆ ਹੋਇਆ ਦੇਖੀ ਜਾ ਰਹੇ ਆ
हट जाओ तानू ही कह रही हां बस कर किन्नी वारी गाने आए किन्नी वारी गाना है किन्नी वारी बेबे तक नहीं पहुंच जाते मैं खुश हो ना रोटी पानी दस कोई नी रोटी पानी नहीं आना चलते चुलते कट है छे घंटे चल उठ जा बहुत सो लिया तू सानू भी सोन दे बस कर तू भी बहुत सो लिया मैं सुता ही नहीं हले गाइस अब सुते सीगे हुन उठ गए हाल देख लो सुते पए हैं उदो ते कट ले है 5-6 घंटे सो के शिव कल कल्ले कल्ले करी फिर तू इधर पहुंच सीधा कर दी गल भाई मम्मी पता ही नहीं पता होता मम्मी ने पता नहीं रखना
ਭਲਾ ਇੱਧਰ ਫੋਟੋ ਕਰ ਦੇ ਕਰੀ ਇੱਕ ਇੱਕ ਮਾੜਾ ਪਿੱਛੇ ਕਰ ਦੇ ਆ ਵੇ ਆਏ ਇੰਨਾ ਸੋਹਣਾ ਮੁੰਡਾ ਨਾ ਇੰਨਾ ਸੋਹਣਾ ਮੁੰਡਾ ਪਹੁੰਚ ਗਏ ਫਾਈਨਲੀ ਜਿੱਥੋਂ ਤੈਨੂੰ ਕੱਢਦਾ ਸੀ ਜਿੱਥੋਂ ਤੈਨੂੰ ਕੱਢਦਾ ਸੀ ਮੇਰੀ ਗੱਲ ਸੁਣ ਤੇਰੀ ਸਿਮ ਚੱਲਦੀ ਵੀ ਨੈਟ ਆਪਣਾ ਬੰਦ ਕਰ ਲਾ ਨਹੀਂ ਤੇ ਘਰ ਦਿਆਂ ਫੋਨ ਫੇਰ ਤੈਨੂੰ ਆਏ ਨਹੀਂ ਅੱਜ ਵੀ ਉਹਨੇ ਮਮਾ ਨਾਲ ਇੱਕ ਵਾਰੀ ਗੱਲ ਕਰਨੀ ਹੈ ਨਾਲ ਮੜਕ ਸ਼ਬਦ ਓਏ ਮੈਂ ਇੱਥੇ ਹੁਣੇ ਕਰ ਲਾ ਗੱਲ ਫਿਰ ਨਹੀਂ ਤੂੰ ਕਹਿ ਦੇ ਕਿਹਾ ਇੱਧਰ ਹੀ ਆ ਜਾ ਸਾਈਡ ਤੇ ਪ੍ਰੋਮੋਸ਼ਨ ਕਰਨ ਆਈ ਆ ਕਿਤੇ ਬੀਬੀ ਨਹੀਂ ਉੱਧਰ ਨੂੰ ਜਾ ਕੇ ਕਰ ਲੋ ਚਾਹੇ ਚਲੋ ਫਿਰ ਸ਼ਾਂਤੀ ਹੈ ਠੀਕ ਹੈ ਬਾਹਰ ਨਿਕਲ ਜੇ ਨਾ ਕਰੋ ਬਾਹਰ ਨਿਕਲ ਕੇ ਪਤਾ ਲੱਗ ਜਾਣਾ ਉਹ ਆ ਗਏ ਟੁੰਨੇ ਨਹੀਂ ਟਲਿਆ ਉਹ ਨਹੀਂ ਟਲਿਆ ਟੁੰਨੇ ਆ ਗਿਆ ਇੱਥੇ ਤਾਂ ਸਾਰਿਆਂ ਨੂੰ ਸਮਝ ਆਉਂਦੀ ਆ ਮੈਂ ਕੈਨੇਡਾ ਨੂੰ ਬੋਲੀਏ ਨਹੀਂ ਵੀ ਇੱਥੇ ਕਿਹੜਾ ਕਿਸੇ ਨੂੰ ਸਮਝ ਆਉਂਦੀ ਯਾਰ ਕੋਈ ਨਹੀਂ ਇੱਥੇ ਸਭ ਸਮਝ ਆਉਂਦੀ ਸੀਰੀਜ਼ ਦੇ ਵਿੱਚ ਇਹਨੇ ਤਾਂ ਬੋਲਣਾ ਹੀ ਹੁੰਦਾ ਨਾ ਹਾਂ ਯਾਰ ਮੈਂ ਵੈਸੇ ਪਿਆਰ ਨਾਲ ਕਹਿੰਦਾ ਤੂੰ ਇਹ ਤਾਂ ਮੇਰਾ ਨਾ ਹੀ ਸਨੇਹੂ ਪਾਤਾ ਯਾਰ ਬਹੁਤ ਪਿਆਰੇ ਹੋ ਤੁਸੀਂ ਨਾਮ ਬਹੁਤ ਕਿਊਟ ਲੱਗਦਾ ਜਿੰਨੇ ਵੀ ਨਾਮਕਰਨ ਕੀਤਾ ਨਾ ਬਹੁਤ ਸੋਹਣਾ ਕੀਤਾ ਨਾਮਕਰਨ ਚਲੋ ਯਾਰ ਸੋਚਿਆ ਸੀ ਬਲੂ ਲੈਵਲ ਬਟ ਮੈਂ ਪਾਪਾ ਲਈ ਹੋਰ ਵੀ ਗਿਫਟ ਲੈ ਲਏ ਸੀ ਬਟ ਹੁਣ ਸ਼ਿਵਮ ਬਾਜੀ ਲੈਣ ਲੱਗਿਆ ਤੇ ਮੈਂ ਵੀ ਲੈ ਲਈ ਮੈਂ ਨਹੀਂ ਲੈ ਲੱਗਾ ਸ਼ਿਵਮ ਬਾਜੀ ਮਤਲਬ ਆਪਣੇ ਪਾਪਾ ਲੈਣ ਲੱਗਿਆ ਤੇ ਮੈਂ ਵੀ ਲੈ ਲਈ ਮੈਂ ਕਿਹਾ ਮੈਂ ਲੈ ਆਂਦੀ ਆ ਚੱਲ ਯਾਰ ਚਲੋ ਯਾਰ ਸ਼ੌਂਕ ਆ ਪਾਪਾ ਨੂੰ ਚਲੋ ਚਲੋ पूरी बेल्ट च नहीं है जिन्हां दे लगेज पे ना इहदे च मेरे अटैची पे आ ਆਰੇ ਦੋਨੋ ਲਈ ਗਿਫਟ ਲੈ ਲਿਆ ਹੋਇਆ ਸਾਡੇ ਕਿਸੇ ਕੰਮ ਦਾ ਨਹੀਂ ਪਰ ਫਿਰ ਵੀ ਇਸ ਬੋਟਲ ਨਾਲ ਪਿਆਰ ਹੋਈ ਜਾ ਰਿਹਾ ਪਤਾ ਨਹੀਂ ਕਿਉਂ ਰੇਟ ਦੇਖ ਕੇ ਇਹਨਾਂ ਨਾਲ ਪਿਆਰ ਹੋ ਗਿਆ ਪਾਪਾ ਨੂੰ ਮੇਰੇ ਬਹੁਤ ਸ਼ੌਂਕ ਹੈ ਕਲੈਕਸ਼ਨ ਦਾ ਸੋ ਮੈਨੂੰ ਬਹੁਤ ਸ਼ੌਂਕ ਹੈ ਕਿ ਜਿਹੜੀ ਚੀਜ਼ ਦਾ ਮੇਰੇ ਫਾਦਰ ਨੂੰ ਸ਼ੌਂਕ ਹੈ ਮੈਂ ਉਹਨਾਂ ਦਾ ਵਧੀਆ ਤੋਂ ਵਧੀਆ ਤਰੀਕੇ ਨਾਲ ਪੂਰਾ ਕਰਾਂ ਜਿੰਨਾ ਕੁ ਰੱਬ ਜਿੰਨੀ ਦੇਰ ਤੱਕ ਰੱਬ ਦਊਗਾ ਉਹਨਾਂ ਚਿਰ ਤੱਕ ਜਿੰਨਾ ਕੁ ਦੇਰ ਤੱਕ ਰੱਬ ਦਊਗਾ ਉਹਨਾਂ ਚਿਰ ਤੱਕ ਆਪਣੇ ਮਾਪਿਓ ਸੁਪਨੇ ਜ਼ਰੂਰ ਪੂਰੇ ਕਰਾਂਗੇ ਉਹ ਅਲੱਗ ਗੱਲ ਹੈ ਕਿ ਮਾਪੇ ਸੁਪਨੇ ਕੁਝ ਇਹੋ ਜਿਹੇ ਨੇ ਨਹੀਂ ਮਤਲਬ ਉਹਨਾਂ ਨੂੰ ਸ਼ੌਂਕ ਹੈ ਯਾਰ ਸੁਪਨਾ ਤਾਂ ਉਹਨਾਂ ਦਾ ਆਹੀ ਹੈ ਵੀ ਸਾਡੇ ਬੱਚੇ ਖੁਸ਼ ਰਹਿਣ ਇਸ ਤੋਂ ਇਲਾਵਾ ਕੁਛ ਨਹੀਂ ਹਨਾ ਆਪਾਂ ਵੀ ਖੁਸ਼ ਰਹੀਏ ਪੈਕ ਲਾ ਤੇ ਆ ਇਹਨਾਂ ਜੱਚਦੀ ਕਿ ਨਹੀਂ ਪਈ ਇਹਦੇ ਮੂੰਹ ਨਾਲ ਇੱਧਰ ਆਇਆ ਓ ਕਿਆ ਹੀ ਬਾਤ ਹੈ ਇਹ ਤਾਂ ਮਹਿੰਗੀਆਂ ਚੀਜ਼ਾਂ ਦਾ ਜੱਚਦਾ ਹੈ ਇੱਕ ਵਰਡ ਸੁਣੋਗੇ ਛੱਡੋ ਯਾਰ ਬਾਹਰ ਤੇ ਸਾਡੇ ਚਿਹਰੇ ਖਿਲੇ ਪਏ ਆ ਤੁਸੀਂ ਸੋਚ ਨਹੀਂ ਸਕਦੇ ਮਤਲਬ ਆਪਾਂ ਕਿੰਨੇ ਜ਼ਿਆਦਾ ਖੁਸ਼ ਆ ਯਾਰ ਯਾਰ ਦੇਖੀਏ ਕੈਨੇਡਾ ਤੋਂ ਆਇਆ ਇੰਡੀਆ ਫਿਰ ਵੀ ਥੋੜਾ ਲੱਗ ਰਿਹਾ ਹੈ ਇੰਡੀਆ ਬਹੁਤ ਸੋਹਣਾ ਲੱਗ ਰਿਹਾ ਇੰਡੀਆ ਮਾੜਾ ਲੱਗ ਹੀ ਨਹੀਂ ਸਕਦਾ ਅੱਜ ਪਹਿਲੀ ਵਾਰੀ ਹੋਇਆ ਕਿ ਏਅਰਪੋਰਟ ਤੋਂ ਜਦੋਂ ਮੈਂ ਐਂਟਰ ਹੋਈ ਤੇ ਮੇਰੇ ਮੂੰਹੋਂ ਨਿਕਲਿਆ ਆਈ ਐਮ ਪ੍ਰਾਊਡ ਟੂ ਬੀ ਇੰਡੀਅਨ ਸਿਟੀਜ਼ਨ ਜੋ ਸਟ੍ਰੈਸ ਫਰੀ ਲਾਈਫ ਇੱਥੇ ਆ ਨਾ ਉਹ ਕਿਤੇ ਨਹੀਂ ਆ ਇਹ ਉਹਨਾਂ ਨੂੰ ਹੀ ਪਤਾ ਜਿਹੜੇ ਬਾਹਰ ਗਏ ਨੇ ਮਤਲਬ ਆਪਾਂ ਇਹ ਨਹੀਂ ਵੀ ਆਪਾਂ ਕਿਸੇ ਚੀਜ਼ ਨੂੰ ਮਾੜਾ ਕਹਿ ਰਹੇ ਹਾਂ ਬਟ ਇੱਥੇ ਜੰਮੇ ਪਲੇ ਆ ਪੇਰੈਂਟਸ ਇੱਥੇ ਆ ਕੇ ਜੋ ਸਕੂਨ ਮਿਲਦਾ ਨਾ ਮੰਮਾ ਬਹੁਤ ਟੈਨਸ਼ਨ 'ਚ ਸੀਗੇ ਕਹਿੰਦੇ ਮੇਰੀ ਕੁੜੀ ਨੇ ਮੈਨੂੰ ਵਿਸ਼ ਨਹੀਂ ਕੀਤੀ ਉਹਨਾਂ ਨੂੰ ਮੈਂ ਕਿਹਾ ਮੈਂ ਕਿਸੇ ਕਿਤੇ ਪ੍ਰਮੋਸ਼ਨ ਕਰਵਾਈ ਹਾਂ ਮੰਮਾ ਮੈਂ ਬਿਜ਼ੀ ਹਾਂ ਮੈਨੂੰ ਜ਼ਿਆਦਾ ਗੱਲ ਨਹੀਂ ਹੋਈ ਕਿਉਂਕਿ ਮੇਰੀ ਵੀ ਅੱਖਾਂ ਭਰ ਜਾਣੀਆਂ ਸੀ ਇਸ ਕਰਕੇ ਮੈਂ ਜ਼ਿਆਦਾ ਗੱਲ ਨਹੀਂ ਕੀਤੀ ਹੁਣ ਘਰ ਜਾ ਕੇ ਬਸ ਮਿਲਦੇ ਹਾਂ ਵੀ ਕੈਬ ਆ ਗਈ ਹੋਈ ਸੀਗੀ ਇੰਨਾ ਵਧੀਆ ਲੱਗਾ ਜਦੋਂ ਭਾਜੀ ਨੇ ਕਿਹਾ ਤੁਸੀਂ ਜਾ ਕੇ ਬੈਠੋ ਸਾਨੂੰ ਸਾਲ ਬਾਅਦ ਕਿਸੇ ਨੇ ਇੱਦਾਂ ਕਿਹਾ ਵੀ ਜਾ ਕੇ ਬੈਠੋ ਮੈਂ ਆਪੇ ਰੱਖ ਲੂੰਗਾ ਨਹੀਂ ਤਾਂ ਉੱਥੇ ਡਿੱਕੀ ਖੋਲ ਦਿੰਦੇ ਕਹਿੰਦੇ ਰੱਖ ਲਓ ਮਤਲਬ ਆਪਣੀ ਆਪਣੀ ਸਰਵਿਸ ਇੱਥੇ ਵੀ ਹਰ ਇੱਕ ਬੰਦਾ ਇੱਦਾਂ ਦਾ ਨਹੀਂ ਹੈ ਆਪਣੀ ਆਪਣੀ ਸਰਵਿਸ ਹੈ ਪਰ ਬਹੁਤ ਨਾਈਸ ਆ ਆਪਾਂ ਵੀ ਰੈਂਡਮਲੀ ਕਰਵਾਈ ਸੀਗੀ ਬਟ ਮੈਂ ਨੰਬਰ ਵਗੈਰਾ ਸਾਰਾ ਕੁਛ ਮੈਂਸ਼ਨ ਕਰੂੰਗੀ ਥੱਲੇ ਭਾਜੀ ਦਾ ਅਤੇ ਬੜੀ ਕੰਫਰਟੇਬਲ ਹੈ ਵੈਸੇ ਸਾਡੇ ਨੋਟ ਅੱਛੀ ਹੈ ਨਾ ਭਾਜੀ ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਆ ਗਿਆ ਇੱਦਾਂ ਲੱਗ ਰਿਹਾ ਜਿੱਦਾਂ ਕਰ ਹੀ ਨਹੀਂ ਮੁੰਡਾ ਵਾਪਰਿਆ ਜਿੰਨਾ ਆਪਾਂ ਸਮਾਨ ਲੈ ਕੇ ਆਏ ਹਾਂ ਐਂਜਲ ਸ਼ਰਮਾ ਸ਼ਿਵਮ ਸ਼ਰਮਾ ਓ ਮਾਈ ਗੋਡ ਯਾਰ ਮੈਂ ਪਿਕਚਰਾਂ 'ਚ ਦੇਖਿਆ ਸੀ ਅੱਜ ਤੱਕ ਈਗਲ ਵਾਲੇ
फ्रॉम ईगल आए कार रेंटल। आप पढ़ लो जे किसी ने कार रेंट करवानी है, मैं नंबर भी मेंशन कर दूंगी इतने स्क्रीन पे, तुसी करवा सकते हो। डिस्क्रिप्शन तो जैसे है नंबर, हां डिस्क्रिप्शन दे दूंगी ते स्क्रीन पे भी मेंशन कर दूंगी। बाकी नेचर बहुत घंटा यार भाजी दी, नहीं बड़ा कुछ नहीं बड़ा सा छोटा ही है। हाँ जी गाइस, आपां बैठ चुके हैं कैब दे अंदर, बहुत वधिया मॉल है। मॉल तां वधिया लगा क्योंकि चिप्स चुप्स पई है खाण नूं, कोक कूक पई है पीण नूं, ते यार बहुत आ चाहे कर लो चाहे देखिए पागल ही हो गए आप पागल। आ ते मेरी फेवरेट आ। ते सब तों वड्डी गल्ल गल दसा, फ्री वाईफाई। जदों भाई ने कहा ना फ्री वाईफाई है सानूं एयरपोर्ट ते सुन के नहीं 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 एक मिनट रुकी यार बंद नहीं हो गया ਭੁਲੇਖਾ ਜਿਹਾ ਪਿਆ। ਬਟ ਸਰਵਿਸ ਸੀਰੀਅਸਲੀ ਬਹੁਤ ਵਧੀਆ ਆ, ਨੇਚਰ ਭਾਈ ਦੀ ਬਹੁਤ ਜ਼ਿਆਦਾ ਨਾਈਸ ਆ। ਤੇ ਮੈਂ ਥੱਲੇ ਇੰਸਟਾ ਆਈ ਡੀ ਮੈਂਸ਼ਨ ਕਰ ਦੂੰਗੀ ਐਂਡ ਫੋਨ ਨੰਬਰ ਵੀ ਮੈਂਸ਼ਨ ਕਰ ਦੂੰਗੀ ਡਿਸਕ੍ਰਿਪਸ਼ਨ ਦੇ ਵਿੱਚ। ਤੁਸੀਂ ਜਿੰਨੇ ਜਿੰਨੇ ਸਰਵਿਸਿਸ ਲੈਣੀ ਆ, ਰੈਂਟਲ ਕਾਰਸ ਦੀ ਵਨ ਆਫ ਦਾ ਬੈਸਟ ਸਰਵਿਸਿਸ ਹੈ, ਬਹੁਤ ਹੀ ਕੰਫਰਟੇਬਲ ਹੋ ਕੇ ਜਾ ਰਹੇ ਹਾਂ। ਤੇ ਨਾਮ ਦੱਸ ਦੇ ਈਗਲ ਆਈ ਕਾਰ ਰੈਂਟਲਸ, ਤੁਸੀਂ ਸਰਚ ਕਰ ਸਕਦੇ ਹੋ ਇੰਸਟਾਗ੍ਰਾਮ ਤੇ ਵੀ, ਆਈਡੀ ਆਪਾਂ ਦੱਸ ਦਾਂਗੇ, ਫੋਨ ਨੰਬਰ ਵੀ ਆਪਾਂ ਦੱਸ ਦਾਂਗੇ। ਮਜ਼ਾ ਆ ਗਿਆ ਯਾਰ, ਮਜ਼ਾ ਆ ਗਿਆ। ਤੁਸੀਂ ਏਅਰਪੋਰਟ ਹੀ ਰਹਿੰਦੇ ਹੋ ਨਾ? ਜੀ ਜੀ ਸਰ। ਹਾਂਜੀ ਹਾਂਜੀ ਏਅਰਪੋਰਟ ਹੀ, ਉੱਥੇ ਕੱਦੜ ਆਇਆ ਭਾਈ ਨੇ ਭਾਈ, ਉੱਥੇ ਹੀ ਹੁੰਦੇ ਆ ਜਿੰਨੇ ਵੀ ਇੰਟਰਨੈਸ਼ਨਲ ਆ, ਉਹ ਸੱਚ ਕਿੰਨੀ ਵੀ ਬੈਠ ਹੁੰਦੇ ਯਾਰ, ਉਹ ਕੱਦੇ ਤੇ ਰਹਿ ਰਹੇ ਕਿ ਕੱਦੇ ਵੀ ਆ। ਓ ਯਾਰ ਮੇਰੀ ਗੱਲ ਸੁਣੋ, ਘਰ ਦੇ ਕੇ ਮੰਮੀ ਨੂੰ ਕਹੀਓ, ਔਰ ਮੰਮੀ ਕੱਦੜ ਆਈਓ, ਮੰਮੀ ਕਹਿੰਦਾ ਬੇਟੇ ਏਡਾ ਘਰ ਬੈਠ ਹੈਗੇ ਕੀ ਹੋ ਗਿਆ ਤੁਹਾਨੂੰ, ਨਹੀਂ ਨਹੀਂ ਤੁਹਾਨੂੰ 25 ਲੱਖ ਦੇ ਕੇ ਗਰੀਬ ਹੋ ਗਏ ਅਸੀਂ। ਚਲੋ ਯਾਰ ਬੜਾ ਯਾਰ ਇੰਡੀਆ ਯਾਰ, ਮੈਨੂੰ ਅੱਜ ਸੋਹਣਾ ਲੱਗੇ ਭਾਜੀ। ਲੋਕੀ ਕਹਿੰਦੇ ਹੋਣਗੇ ਵੀ ਇੰਡੀਆ ਆ ਕੇ ਸੋਹਣਾ ਨਹੀਂ ਲੱਗਦਾ, ਯਾਰ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਮੈਨੂੰ ਕੈਨੇਡਾ ਨਾਲੋਂ ਵੀ ਸੋਹਣਾ ਲੱਗ ਰਿਹਾ। ਚੰਗਾ ਤਾਂ ਯਾਰ, ਲੋਕੀ ਪਤਾ ਨਹੀਂ ਕਿਹੜੇ ਆ ਜਿਹੜੇ ਕਹਿੰਦੇ ਤੁਸੀਂ ਇੰਡੀਆ ਜਾਓਗੇ ਤੁਹਾਨੂੰ ਪਸੰਦ ਨਹੀਂ ਆਉਣਾ, ਤੁਸੀਂ ਖਿੱਝ ਜਾਓਗੇ। ਮੈਨੂੰ ਕੋਈ ਖਿੱਝ ਨਹੀਂ ਆ ਰਹੀ, ਖਿੱਝ ਇਸ ਟਾਈਮ ਲੋਕੀ ਦੇਖ ਰਹੇ ਹੋਣੇ ਮੈਨੂੰ ਖੁਸ਼ ਦੇਖ ਕੇ, ਖਿੱਝ ਲੋਕੀ ਰਹੇ ਹੋਣੇ ਆ, ਖਿੱਝ ਜੋ ਆਈ ਡੋਨਟ ਕੇਅਰ, ਆਈ ਐਮ ਇੰਡੀਅਨ ਐਂਡ ਆਈ ਐਮ ਪ੍ਰਾਊਡ। ਮੈਨੂੰ ਇੱਥੇ ਆ ਕੇ ਫੁਕਰਪੰਤੀ ਚੜ੍ਹ ਜਾਂਦੀ ਹੈ, ਮੈਨੂੰ ਕੈਨੇਡਾ ਜਾ ਕੇ ਨਹੀਂ ਚੜ੍ਹਦੀ। ਤੋ ਗਾਈਜ਼ ਆਪਾਂ ਤੁਹਾਨੂੰ ਮਿਲਦੇ ਆ ਰਾਹ 'ਚ, ਜੇ ਆਪਾਂ ਕਿਤੇ ਰੁਕੇ। ਵੈਸੇ ਸਾਡਾ ਪੂਰਾ ਮੋਟਿਵ ਆਪਾਂ ਨਹੀਂ ਰੁਕਣਾ, ਕਿਉਂਕਿ ਮੰਮਾ ਦਾ ਹੈਗਾ ਬਰਥਡੇ, ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ ਕੇਕ ਕਟਾਉਣਾ ਹੈ, ਪਰ ਮੈਨੂੰ ਲੱਗਦਾ 12 ਵਜੇ ਤੋਂ ਪਹਿਲਾਂ ਨਹੀਂ ਕਟਾ ਪਾਵਾਂਗੇ। ਪਰ ਬਾਈ ਨੂੰ ਇੱਕ ਛੋਟੀ ਜਿਹੀ, ਮੈਨੂੰ ਵੀ ਤਾਂ ਬੋਲਣ ਦਿਆ ਕਰ, ਤੂੰ ਚੁੱਪ ਹੋਇਆ ਕਿ ਮੰਮਾ ਦਾ ਕੇਕ ਤਿਆਰ ਪਿਆ, ਤੇ ਆਪਾਂ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਪਹੁੰਚ ਸਕਦੇ ਆ ਪਹੁੰਚੀਏ, ਤੇ ਮੰਮਾ ਨੂੰ ਵਿਸ਼ ਕਰੀਏ। ਤੇ ਯਾਰ ਮੰਮਾ ਦਾ ਫੋਨ ਆਇਆ ਸੀ, ਮੰਮਾ ਬੜੇ ਇਮੋਸ਼ਨਲ ਸੀ, ਕਹਿੰਦੇ ਰੀਆ ਤੂੰ ਚੰਗੀ ਕੈਨੇਡਾ ਗਈ, ਤੂੰ ਤਾਂ ਮੈਨੂੰ ਵਿਸ਼ ਵੀ ਨਹੀਂ ਕੀਤੀ। ਤੇ ਮੈਂ ਵੀ ਹਾਂ, ਮੰਮਾ ਨੇ ਮੈਨੂੰ ਕਿਹਾ, ਮੰਮਾ ਕਹਿੰਦੇ ਮੇਰੀ ਕੁੜੀ ਨੇ ਮੈਨੂੰ ਵਿਸ਼ ਨਹੀਂ ਕੀਤੀ, ਤੇ ਮੇਰੇ ਤੋਂ ਨਾ ਗੱਲ ਨਹੀਂ ਹੋਈ ਯਾਰ, ਮੇਰੀ ਅੱਖਾਂ ਜੀਆਂ ਭਰ ਗਈਆਂ, ਤੇ ਮੈਂ ਫੋਨ ਕਰਤਾ, ਮੈਂ ਕਿਹਾ ਮੰਮਾ ਬਿਜ਼ੀ ਆ ਬਾਅਦ 'ਚ ਗੱਲ ਕਰਦੀ ਹਾਂ। ਤੇ ਹੁਣ ਦੇਖਦੇ ਹਾਂ ਮੰਮਾ ਦੇ ਰਿਐਕਸ਼ਨ ਕਿੱਦਾਂ ਦੇ ਹੁੰਦੇ ਆ ਘਰ ਜਾ ਕੇ, ਤੇ ਜੇ ਕਿਤੇ ਰਸਤੇ 'ਚ ਰੁਕੇ ਫਿਰ ਤੁਹਾਨੂੰ ਮਿਲਦੇ ਆ। ਮਿਲ ਗਈ ਫੇਵਰੇਟ ਪਾਓ ਭਾਜੀ, ਫੇਵਰੇਟ ਤਾਂ ਨਹੀਂ ਹੈ ਮੇਰੀ, ਇਤਨਾ ਬੜਾ ਡੋਸਾ ਕਭੀ ਨਹੀਂ ਦੇਖਾ, ਚਲ ਯਾਰ ਖਾਏਂਗੇ ਹਮ, ਆਜਾ ਆਇਓ ਯਾਰ ਇੰਜਾ ਆਜਾ ਚਲੋ ਨਹੀਂ ਯਾਰ, ਮੈਂ ਇੰਡੀਆ ਆ ਕੇ ਨਾ ਇਦਾਂ ਲੱਗ ਰਿਹਾ ਖਾ ਕੇ ਵੀ, ਬਹੁਤ ਵਧੀਆ ਸੀ ਮੰਮਾ ਜੀ, ਆਰਡਰ ਕਰਨ ਲੱਗੇ ਸੋਚਿਆ ਹੀ ਨਹੀਂ ਇੰਜਲ। ਹਾਂ ਉਹ ਯਾਰ ਤੂੰ ਛੱਡ, ਰੇਟ ਨਹੀਂ ਦੇਖਿਆ, ਉਹ ਯਾਰ ਰੇਟ ਪਤਾ ਹੀ ਹੈ ਜਾਇਜ਼ ਹੀ ਹੋਣਾ ਹੈ। ਇਹਨੂੰ ਦੇਖ ਕੇ ਮੈਨੂੰ ਕਦੋਂ ਤਾਂ ਡਰ ਲੱਗਦਾ ਪਿਆ, ਕਦੀ ਇੱਧਰ ਨੂੰ ਡਿੱਗਦੀ ਹੈ ਕਦੀ ਉੱਧਰ ਨੂੰ ਡਿੱਗਦੀ ਹੈ, ਪਤਾ ਨਹੀਂ ਕੀ ਕਰਦੀ ਪਈ ਹੈ, ਤੇ ਕਦੀ ਹੱਸ ਪੈਂਦੀ ਹੈ ਇਕੱਲੀ, ਉੱਧਰ ਟੁੰਨਾ ਸੁੱਤਾ। ਇਹ ਵਲੌਗ ਸ਼ਾਇਦ ਮੈਂ ਇੱਥੇ ਐਂਡ ਕਰ ਦੂੰਗੀ, ਅਤੇ ਘਰ ਆਪਾਂ ਪਹੁੰਚਣ ਲੱਗੇ ਹਾਂ। ਅਗਲਾ ਵਲੌਗ ਅਤੇ ਘਰ ਦੇ ਰਿਐਕਸ਼ਨ ਉਹ ਤੁਹਾਨੂੰ ਹੁਣ ਨੈਕਸਟ ਵਲੌਗ 'ਚ ਪਤਾ ਲੱਗੂਗਾ, ਉਹ ਆਪਾਂ ਇੱਥੋਂ ਹੁਣ ਸ਼ੁਰੂ ਕਰਦੇ ਹਾਂ। ਮੈਨੂੰ ਦੇ ਮੈਨੂੰ ਰਸਤੇ ਯਾਦ ਹੈ ਯਾਰ, ਮੰਮਾ ਦਾ ਉਹਨੇ ਬਰਥਡੇ ਆਇਆ ਸੀ, ਬਰਥਡੇ ਆਇਆ ਸੀ ਨੀ, ਮੰਮਾ ਨੂੰ ਫੋਨ ਕਰਤਾ ਕੱਲ ਵੀ, ਕਹਿੰਦੇ ਰੀਆ ਤੂੰ ਮੈਨੂੰ ਬਰਥਡੇ ਨੀ ਵਿਸ਼ ਕੀਤੀ,
ਤੇ ਮੈਂ ਨਾ ਅੱਗੋਂ ਬੜਾ ਰੂਡਲੀ ਕਿਹਾ, ਮੈਂ ਕਿਹਾ ਤੁਸੀਂ ਕੋਈ 17-18 ਸਾਲਾਂ ਦੇ ਨੀ ਹੈਗੇ ਵੀ ਤੁਹਾਨੂੰ ਹੁਣ ਬਰਥਡੇ ਵਿਸ਼ ਕਰੇ, ਤੁਸੀਂ ਵੱਡੇ ਹੋ ਗਏ ਹੋ, ਥੋੜਾ ਸਿਆਣਾ ਪਲੀ ਕਰਕੇ ਰਹਿ ਗਏ ਵੀ ਹੁਣ ਤੁਹਾਡੇ ਕਾਹਦੇ ਬਰਥਡੇ। ਤੇ ਇੰਨੀ ਕੁ ਗੱਲ ਹੋਈ, ਉਹ ਕੁਦਰਤੀ ਰੀਕਨੈਕਟਿੰਗ ਚੱਲ ਗਈ ਤੇ ਮੈਂ ਫੋਨ ਕੱਟਤਾ। ਮਤਲਬ ਉਹਨਾਂ ਨੂੰ ਫੀਲ ਹੋਇਆ ਨਾ ਕਿ ਰੀਆ ਇੱਦਾਂ ਕਿਉਂ ਕਹਿ ਰਹੀ ਹੈ ਨਾ, ਮਤਲਬ ਪਰ ਮੰਮੀ ਤੁਹਾਨੂੰ ਕਿਉਂ ਪਤਾ ਕਿ ਰੀਆ ਇੱਦਾਂ ਕਿਉਂ ਕਹਿ ਰਹੀ। ਭਾਜੀ ਮੈਂ ਤੁਹਾਨੂੰ ਆਹ ਕਹਿ ਰਹੀ ਸੀ, ਜਿੱਦਾਂ ਇੱਧਰ ਮੁੰਡਾ ਪੈਣਾ ਹਨਾ ਬੱਸ ਸਟੈਂਡ ਲਈ, ਤੇ ਹਾਂਜੀ ਆਪਾਂ ਸਿੱਧਾ ਜਾਣਾ ਬੱਸ ਸਟੈਂਡ ਵਾਲੇ ਰਸਤੇ ਤੇ ਜਾਣਾ। ਹਾਂਜੀ ਤੇ ਆਪਾਂ ਹੁਣ ਮੁਸਕਾਨ ਨੂੰ ਚੱਕ ਲਈਏ ਵਿਚਾਰੀ, 1 ਵਜੇ ਉਹ ਮੇਰੇ ਕਰਕੇ ਤਿਆਰ ਹੋਈ ਹੈ ਕਿ ਮੇਰਾ ਮੰਮਾ ਦਾ ਕੇਕ ਉਹਦੇ ਕੋਲ ਪਿਆ ਹੈ ਤੇ ਘਰੇ ਪਹੁੰਚਦੇ ਹਾਂ। ਬਸ ਵਾਹਿਗੁਰੂ ਮਿਹਰ ਕਰੇ। ਯਾਰ ਕੋਈ ਪਲਾਨ ਤੇ ਦੱਸੋ ਪਲੀਜ਼। ਪਲਾਨ ਕਰਦੇ ਪਏ ਆ ਯਾਰ, ਪਲਾਨ ਕਰ ਲਈ ਆ ਰਿਹਾ ਵੇਖ ਅੱਗੇ ਹੋ ਰਿਹਾ, ਕਰ ਹੋ ਰਿਹਾ ਹੋ ਰਿਹਾ। ਓਹਨੇ ਕੁਛ ਨੀ ਕਹਿਣਾ, ਤੂੰ ਜਾ ਤਾਂ ਸਹੀ। ਪਾਪਾ ਬਾਹਰ ਪਾਪਾ ਬਾਹਰ ਕਿਹੜਾ 2 ਵਜੇ ਆਇਆ ਅੱਧੀ ਰਾਤੀ। ਸੀਟ ਤੇ ਥੱਲੇ ਰਹਿ, ਵੇਖ ਜਾਣਾ ਆਪਾਂ ਥੱਲੇ ਹੋ ਜਾ, ਐਡਾ ਤੇਰਾ ਮੂੰਹ ਹੈ ਉਹਨਾਂ ਨੇ ਵੇਖ ਲੈਣਾ। ਹਾਏ ਬੋਲਦੇ ਪਏ ਹੈ, ਮੁਸਕਾਨ ਗਈ ਅੰਦਰ। ਹੁਣ ਮੁਸਕਾਨ ਅੰਦਰ ਜਾ ਕੇ ਸਾਰਿਆਂ ਨੂੰ ਬਿਠਾਊਗੀ, ਫਿਰ ਸਾਨੂੰ ਹੌਲੀ ਜਿਹੀ ਮੈਸੇਜ ਕਰੂਗੀ, ਫਿਰ ਆਪਾਂ ਐਂਟਰ ਹੋਵਾਂਗੇ। ਭਾਜੀ ਕਿਵੇਂ ਆ? ਕੀ ਹੋਇਆ ਭਾਜੀ? ਮੈਂ ਕਿਹਾ ਲਿਫਟ ਬੰਦ ਕਰ ਲੈਂਦੇ ਹਾਂ, ਤੁਸੀਂ ਇੱਧਰ ਦੇਖ ਰਹੇ ਸੀ ਯਾਰ, ਤੁਸੀਂ ਕਿਹਦੇ ਨਾਲ ਆਏ ਹੋ? ਹਾਂ ਜਿੰਨੇ ਤੁਸੀਂ ਦੱਸ ਰਹੇ ਸੀ ਇੰਨੇ ਤਾਂ ਨਹੀਂ ਅੰਕਲ ਜੀ ਖਤਰਨਾਕ ਹੈ ਗਏ। ਨਹੀਂ ਖਤਰਨਾਕ ਨਹੀਂ ਅੰਕਲ, ਵਧੀਆ ਤਾਂ ਬਹੁਤ ਆ, ਦਿਲ ਦੇ ਤਾਂ ਬਹੁਤ ਚੰਗੇ ਆ, ਪਰ ਜਦੋਂ ਗਾਲਾਂ ਕੱਢਣ ਤੇ ਆਉਂਦੇ ਬਹੁਤ ਕਰਦੇ ਆ। ਉਹ ਕੀ ਕਿਹਾ ਮੁਸਕਾਨ ਨੂੰ? ਕੀ ਕਿਹਾ? ਸ਼ਾਬਾਸ਼ ਸੁਨੀਆ ਚਲ ਗਈ ਆ ਅੰਦਰ ਤੇ ਹੁਣ ਸਾਡੀ ਵਾਰੀ ਜਾਣ ਦੀ ਹੋ ਗਈ ਆ। ਮੈਸੇਜ ਆ ਗਿਆ? ਹਲੇ ਨਹੀਂ ਆਇਆ, ਹਲੇ ਨਹੀਂ ਆਇਆ, ਹਲੇ ਨਹੀਂ ਆਇਆ। ਅੰਦਰ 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 ਰਲ ਕੇ ਮੈਂ ਦੇਖ ਲਿਆ ਅੰਦਰ, ਗੇਟ ਖੁੱਲ੍ਹਾ ਉੱਪਰ ਆਊਗਾ ਹੁਣੇ ਮੈਸੇਜ। ਹੈਪੀ ਬਰਥਡੇ।